हाँ जी नमस्कार जी, स्वागत है तुहाडा सारिਆਂ ਦਾ ਤੁਹਾਡੇ ਆਪਣੇ ਚੈਨਲ ਟੀਚਿੰਗ ਗੁਰੂ ਦੇ ਉੱਤੇ। ਤਾਂ ਅੱਜ ਦਾ ਆਪਾਂ ਐਗਜ਼ਾਮ ਦਾ ਐਨਾਲਿਸਿਸ ਦੇਖਦੇ ਹਾਂ। 20 ਅਗਸਤ ਨੂੰ ਜਿਹੜਾ ਅੱਜ ਐਸਆਈ ਦਾ ਜਿਹੜਾ ਐਗਜ਼ਾਮ ਹੋਇਆ ਉਹ ਦੇਖਦੇ ਹਾਂ ਕਿ ਉਹਦੇ ਵਿੱਚ ਕਿਹੋ ਜਿਹੇ ਜਿਹੜੇ ਕੁਐਸਚਨ ਉਹ ਪੁੱਛੇ ਗਏ ਨੇ। ਆਪਾਂ ਹਰ ਰੋਜ਼ ਹੀ ਜਿਹੜੇ ਐਗਜ਼ਾਮ ਹੁੰਦੇ ਨੇ, ਜਿਵੇਂ ਤੁਹਾਨੂੰ ਪਤਾ ਹੀ ਹੈ ਕੱਲ ਵੀ ਆਪਾਂ ਰਿਵਿਊ ਦਿੱਤਾ ਸੀਗਾ ਤੇ ਇਸ ਤੋਂ ਪਿਛਲੇ ਦਿਨ ਵੀ ਪ੍ਰੀਵੀਅਸ ਡੇ ਵੀ ਜਿਹੜਾ ਆਪਾਂ ਰਿਵਿਊ ਹੈ ਉਹ ਦਿੱਤਾ ਸੀਗਾ ਵੀ ਕਿਹੋ ਜਿਹੇ ਕੁਐਸਚਨ ਜਿਹੜੇ ਆਏਗੇ ਸੀਗੇ, ਜਿਵੇਂ ਕਿ ਜੀਕੇ ਦੇ ਸੈਕਸ਼ਨ ਦੇ ਵਿੱਚੋਂ। ਤੇ ਅੱਜ ਤੁਹਾਨੂੰ ਉਹਦੇ ਨਾਲ ਨਾਲ ਆਨਸਰ ਵੀ ਤੁਹਾਨੂੰ ਦੱਸੇ ਜਾਣਗੇ ਕੁਐਸਚਨ ਦੇ, ਜਿਹੜੇ ਵੀ ਕੁਐਸਚਨ ਅੱਜ ਦੇ ਐਗਜ਼ਾਮ ਦੇ ਵਿੱਚ ਆਏ ਸੀਗੇ। ਉਸ ਤੋਂ ਬਾਅਦ ਕੰਪਿਊਟਰ ਦੇ ਰਿਲੇਟਡ, ਰੀਜ਼ਨਿੰਗ ਦੇ ਰਿਲੇਟਡ, ਇੰਗਲਿਸ਼ ਦੇ ਰਿਲੇਟਡ ਤੇ ਮੈਥ ਟੌਪਿਕ ਦੇ ਕਿਹੜੇ ਕੁਐਸਚਨ ਤੁਸੀਂ ਜ਼ਿਆਦਾ ਤੋਂ ਜ਼ਿਆਦਾ ਕਿਹੜੇ ਟੌਪਿਕ ਕਰਨਾ ਹੈ ਤਾਂ ਉਹ ਆਪਾਂ ਅੱਜ ਦੀ ਵੀਡੀਓ ਦੇ ਵਿੱਚ ਗੱਲ ਕਰਨ ਵਾਲੇ ਹਾਂ। ਇਸ ਤੋਂ ਪਹਿਲਾਂ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰੋ ਜਿਹਦੇ ਨਾਲ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਮਿਲਦੀ ਰਹੇ। ਤੁਸੀਂ ਸਾਡੇ ਟੈਲੀਗ੍ਰਾਮ ਗਰੁੱਪ ਦੇ ਵਿੱਚ ਵੀ ਜੁਆਇਨ ਹੋ ਸਕਦੇ ਹੋ, ਉਹਦਾ ਲਿੰਕ ਤੁਹਾਨੂੰ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਦਿੱਤਾ ਹੋਇਆ ਹੈ। ਠੀਕ ਹੈ, ਤਾਂ ਪਹਿਲਾਂ ਆਪਾਂ ਜੀਕੇ ਤੋਂ ਸ਼ੁਰੂ ਕਰਦੇ ਹਾਂ। ਜਨਰਲ ਨੌਲੇਜ ਜਾਂ ਫਿਰ ਕਰੰਟ ਅਫੇਅਰ ਜਿਹੜਾ ਵੀ ਆਪਾਂ ਪਹਿਲਾ, ਕਿਉਂਕਿ ਸਭ ਤੋਂ ਮੇਨ ਇਹੀ ਹੁੰਦਾ ਹੈ, ਇਹਦੇ ਵਿੱਚ ਹੀ ਨੰਬਰ ਜਿਹੜੇ ਹੈਗੇ ਨੇ ਬੱਚਿਆਂ ਦੇ ਕੱਟਦੇ ਨੇ, ਇਹੀ ਨਹੀਂ ਪਤਾ ਹੁੰਦਾ ਕਿ ਜੀਕੇ ਦੇ ਕਰੰਟ ਅਫੇਅਰ ਕਿੱਥੋਂ ਆ ਰਹੇ ਨੇ। ਠੀਕ ਹੈ, ਤਾਂ ਆਪਾਂ ਇਹੀ ਸ਼ੁਰੂ ਕਰਦੇ ਹਾਂ। ਤੇ ਆਪਾਂ ਨੂੰ ਪਤਾ ਹੈ ਕਿ ਇਹ ਜੀਕੇ ਆ ਜਿਹੜਾ ਸੈਕਸ਼ਨ ਹੈ 50 ਨੰਬਰ ਦਾ ਆਉਂਦਾ ਹੈ। ਤੇ ਕਿਹੜੇ ਕੁਐਸਚਨ ਆਏ ਨੇ ਅੱਜ ਦੀ ਵੀਡੀਓ, ਅੱਜ ਦੀ ਜਿਹੜਾ ਹੈਗਾ ਉਹ ਆਪਾਂ ਦੇਖ ਲੈਂਦੇ ਹਾਂ ਆਪਦੇ ਪੇਪਰ ਦੇ ਵਿੱਚ। ਤਾਂ ਕੁਐਸਚਨ ਇਹ ਪੁੱਛਿਆ ਗਿਆ ਸੀਗਾ ਕਿ ਸੀਸ ਮਹਿਲ ਜਿਹੜਾ ਪਟਿਆਲੇ, ਉਹਦਾ ਜਿਹੜਾ ਕ੍ਰੈਡਿਟ ਹੈ ਉਹ ਕਿਸ ਨੂੰ ਜਾਂਦਾ ਹੈ। ਠੀਕ ਹੈ ਨਾ, ਸੀਸ ਮਹਿਲ ਪਟਿਆਲੇ ਜਿਹੜਾ ਹੈਗਾ ਆਪਣੇ, ਇਹਦਾ ਕ੍ਰੈਡਿਟ ਕਿਸ ਨੂੰ ਜਾਂਦਾ ਹੈ? ਤਾਂ ਇਹਦਾ ਜਿਹੜਾ ਕਰੈਕਟ ਆਨਸਰ ਸੀਗਾ ਉਹ ਸੀਗਾ ਮਹਾਰਾਜਾ ਨਰਿੰਦਰ ਸਿੰਘ। ਠੀਕ ਹੈ, ਮਹਾਰਾਜਾ ਨਰਿੰਦਰ ਸਿੰਘ ਇਹਦਾ ਜਿਹੜਾ ਕਰੈਕਟ ਆਨਸਰ ਇਹ ਤੁਸੀਂ ਲੱਗ ਕੇ ਆਉਣਾ ਸੀਗਾ। ਦੂਸਰਾ ਕੁਐਸਚਨ ਸੀਗਾ ਡੌਰੀ ਕੇਸ ਵਿੱਚ ਜਿਹੜੇ ਹੈਗੇ ਕਿੰਨੇ ਸਾਲ ਦੀ ਜਿਹੜੀ ਮਤਲਬ ਸਜ਼ਾ ਜਿਹੜੀ ਹੁੰਦੀ ਹੈ ਡੌਰੀ ਕੇਸ ਦੇ ਵਿੱਚ। ਤਾਂ ਇਹਦਾ ਜਿਹੜਾ ਆਨਸਰ ਸੀਗਾ ਉਹ 6 ਮੰਥ ਤੋਂ ਲੈ ਕੇ 2 ਸਾਲ ਤੱਕ ਤੇ 10,000 ਦਾ ਜਿਹੜਾ ਹੈਗਾ ਉਹ ਫਾਈਨ। ਠੀਕ ਹੈ, ਇਹਦਾ ਮਤਲਬ ਜਿਹੜਾ ਆਨਸਰ ਸੀਗਾ ਡੌਰੀ ਕੇਸ ਦੇ ਨਾਲ ਰਿਲੇਟਡ, ਯਾਨੀ ਕਿ ਜਿਹੜਾ ਕੁਐਸਚਨ ਹੈ ਉਹ ਪੇਪਰ ਦੇ ਵਿੱਚ ਪਾਇਆ ਗਿਆ ਸੀਗਾ। ਠੀਕ ਹੈ, ਥਰਡ ਕੁਐਸਚਨ ਦੀ ਗੱਲ ਕਰੀਏ ਤਾਂ ਇਹ ਕੁਐਸਚਨ ਸੀਗਾ ਕਿ ਕਿਸ ਦੀ ਜਿਹੜੀ ਬੇਗਮ ਸੀਗੀ ਉਸਨੇ ਆਪਦੇ ਮਰਨ ਤੋਂ ਬਾਅਦ, ਯਾਨੀ ਕਿ ਉਹਦਾ ਜਿਹੜਾ ਅੰਪਾਇਰ ਸੀਗਾ, ਮੁਗਲ ਅੰਪਾਇਰ, ਉਹਦਾ ਘਰ ਵਾਲਾ, ਮਰਨ ਤੋਂ ਬਾਅਦ ਉਹਦੀ ਥਾਂ ਤੇ ਜਿਹੜਾ ਹੈਗਾ ਟੋਮ ਬਣਵਾਇਆ ਸੀਗਾ। ਇਹ ਤੁਸੀਂ ਆਨਸਰ ਦੱਸਣਾ ਸੀਗਾ। ਠੀਕ ਹੈ, ਡੈਥ ਤੋਂ ਬਾਅਦ ਕਿਸ ਦੀ ਬੇਗਮ ਨੇ, ਯਾਨੀ ਕਿ ਮੁਗਲ ਅੰਪਾਇਰ ਸੀਗਾ ਜਿਹੜਾ, ਉਹਦੀ ਡੈਥ ਤੋਂ ਬਾਅਦ ਜਿਹੜਾ ਹੈਗਾ ਉੱਥੇ ਟੋਮ ਬਣਾਇਆ ਸੀਗਾ। ਤਾਂ ਇਹ ਸੀਗਾ ਹੁਮਾਯੂ। ਠੀਕ ਹੈ, ਇਹ ਸੀਗਾ ਹੁਮਾਯੂ ਦੀ ਜਿਹੜੀ ਵਾਈਫ ਸੀਗੀ ਇਹਨੇ ਬਣਾਇਆ ਸੀਗਾ। ਤਾਂ ਤੇ ਨੈਕਸਟ ਕੁਐਸਚਨ ਆਪਣਾ ਫਾਈਨੈਂਸ਼ੀਅਲ ਐਮਰਜੈਂਸੀ ਦੇ ਨਾਲ ਰਿਲੇਟਡ ਕੁਐਸਚਨ ਸੀਗਾ ਕਿ ਫਾਈਨੈਂਸ਼ੀਅਲ ਐਮਰਜੈਂਸੀ ਹੈ ਜਿਹੜੀ ਇਹ ਕਿਹੜੇ ਆਰਟੀਕਲ ਦੇ ਵਿੱਚ ਆਉਂਦੀ ਹੈ। ਤਾਂ ਇਹ ਬਿਲਕੁਲ ਹੀ ਸਿੰਪਲ ਕੁਐਸਚਨ ਸੀਗਾ, ਆਪਾਂ ਨੂੰ ਪਤਾ ਹੈ ਫਾਈਨੈਂਸ਼ੀਅਲ ਜਿਹੜੀ ਐਮਰਜੈਂਸੀ 360 ਦੇ ਵਿੱਚ ਆਉਂਦੀ ਹੈ। ਇਸ ਤੋਂ ਬਾਅਦ ਜਿਹੜੀ ਪ੍ਰੈਜ਼ੀਡੈਂਟ ਜਿਹੜੀ ਹੈਗੀ ਹੈ ਤੇ ਜਿਹੜੀ ਹੈਗੀ ਹੈ ਨੈਸ਼ਨਲ ਐਮਰਜੈਂਸੀ ਵੀ ਤੁਸੀਂ ਯਾਦ ਰੱਖਣੀ ਹੈ 352 ਐਂਡ 356, ਇਹ ਵੀ ਪੁੱਛੇ ਜਾ ਸਕਦੇ ਨੇ। ਇਹਨਾਂ ਦੇ ਆਲੇ ਦੁਆਲੇ ਵਾਲੀਆਂ ਵੀ ਤੁਸੀਂ ਯਾਦ ਕਰ ਲਿਓ। ਠੀਕ ਹੈ, ਨੈਕਸਟ ਕੁਐਸਚਨ ਹੈ ਆਪਣਾ 5th ਕੁਐਸਚਨ ਸੀਗਾ ਕਿ ਬੰਬੇ ਸਟਾਕ ਐਕਸਚੇਂਜ ਨੇ ਕਿਹੜੇ ਬੈਂਕ ਨਾਲ ਜਿਹੜਾ ਹੈਗਾ ਉਹ ਸਾਈਨ ਕੀਤਾ ਹੈ। ਬੰਬੇ ਸਟਾਕ ਐਕਸਚੇਂਜ, ਠੀਕ ਹੈ, BSE ਬੰਬੇ ਸਟਾਕ ਐਕਸਚੇਂਜ ਜੋ ਕਿ ਕਿੱਥੇ ਆਪਣਾ ਮੁੰਬਈ ਦੇ ਵਿੱਚ ਹੈ। ਠੀਕ ਹੈ, ਇਹਨੇ ਕਿਹੜੇ ਬੈਂਕ ਨਾਲ ਜਿਹੜਾ ਹੈਗਾ ਪਾਰਟਨਰਸ਼ਿਪ ਕੀਤੀ ਹੈ? ਉਹ ਯੈਸ ਬੈਂਕ ਨਾਲ ਪਾਰਟਨਰਸ਼ਿਪ ਕੀਤੀ ਹੈ। ਕਿਉਂ? ਤਾਂ ਕਿ ਜਿਹੜੇ ਮੀਡੀਅਮ ਤੇ ਸਮਾਲ ਮੈਨੂਫੈਕਚਰ ਐਂਟਰਪ੍ਰਾਈਜ਼ਸ ਜਿਹੜੇ ਸੈਕਟਰ ਨੇ ਇਹਨਾਂ ਨੂੰ ਗਰੋਥ ਕੀਤਾ ਜਾਵੇ। ਠੀਕ ਹੈ, ਇਹਦੇ ਨਾਲ ਜਿਹੜੀ ਹੈਗੀ ਇਹਨਾਂ ਨੇ ਪਾਰਟਨਰਸ਼ਿਪ ਕੀਤੀ ਹੈ। ਠੀਕ ਹੈ, ਨੈਕਸਟ ਕੁਐਸਚਨ ਆਪਾਂ ਦੇਖ ਲੈਂਦੇ ਹਾਂ। 6th ਕੁਐਸਚਨ ਹੈ। ਨੈਕਸਟ ਕੁਐਸਚਨ ਇਹ ਪੁੱਛਿਆ ਗਿਆ ਸੀਗਾ ਕਿ ਹਰੀ ਕ੍ਰਾਂਤੀ ਜਿਹੜੀ ਜਦੋਂ ਆਈ ਸੀਗੀ, ਯਾਨੀ ਕਿ ਗ੍ਰੀਨ ਰੈਵੋਲੂਸ਼ਨ ਆਪਾਂ ਇਹਨੂੰ ਕਹਿ ਸਕਦੇ ਹਾਂ। ਠੀਕ ਹੈ, ਹਰੀ ਕ੍ਰਾਂਤੀ ਜਾਂ ਫਿਰ ਗ੍ਰੀਨ ਰੈਵੋਲੂਸ਼ਨ, ਇਹ ਜਦੋਂ ਆਪਣੇ ਪੰਜਾਬ ਦੇ ਵਿੱਚ ਆਇਆ ਸੀਗਾ ਉਦੋਂ ਪੰਜਾਬ ਦੇ ਜਿਹੜਾ CM ਸੀਗਾ ਉਹ ਕੌਣ ਸੀਗਾ? ਉਹ ਉਦੋਂ ਸੀਗਾ ਪ੍ਰਤਾਪ ਸਿੰਘ ਕੈਰੋਂ। ਠੀਕ ਹੈ, ਪ੍ਰਤਾਪ ਸਿੰਘ ਕੈਰੋਂ ਉਦੋਂ CM ਸੀਗਾ ਜਦੋਂ ਹਰੀ ਕ੍ਰਾਂਤੀ ਆਪਣੇ ਆਈ ਗ੍ਰੀਨ ਰੈਵੋਲੂਸ਼ਨ। ਕੌਣ ਲੈ ਕੇ ਆਇਆ ਸੀਗਾ ਪੰਜਾਬ ਦੇ ਵਿੱਚ? MS ਰੰਧਾਵਾ। ਤੇ ਇੰਡੀਆ ਦੇ ਵਿੱਚ ਕੌਣ ਲੈ ਕੇ ਆਇਆ ਸੀਗਾ? MS ਸਵਾਮੀਨਾਥਨ। ਤੇ ਵਰਲਡ ਦੇ ਵਿੱਚ ਯਾਨੀ ਕਿ ਕੌਣ ਲੈ ਕੇ ਆਇਆ ਸੀਗਾ ਪਹਿਲਾਂ? ਸਵਾਮੀਨਾਥਨ। ਉਹ ਆਇਆ ਸੀਗਾ ਨੋਰਮਨ ਬੋਰਲੋਗ। ਠੀਕ ਹੈ, ਇਹ ਸਾਰੇ ਮੈਂ ਆਪਣੇ ਚੈਨਲ ਤੇ ਕਰਵਾਏ ਹੋਏ ਨੇ ਜੇ ਤੁਸੀਂ ਇਹਨਾਂ ਦੀਆਂ ਵੀਡੀਓ ਜੇਕਰ ਪ੍ਰੀਵੀਅਸ ਦੇਖੀਆਂ ਹੋਣ। ਠੀਕ ਹੈ, ਉਸ ਤੋਂ ਬਾਅਦ ਇੱਕ ਹੋਰ ਕੁਐਸਚਨ ਸੀਗਾ ਅਮੈਂਡਮੈਂਟ ਦੇ ਨਾਲ ਰਿਲੇਟਡ ਕਿ 2016 ਦੇ ਵਿੱਚ ਜਿਹੜੀ ਅਮੈਂਡਮੈਂਟ ਹੋਈ ਸੀ ਉਹ ਕਿਹੜੀ ਅਮੈਂਡਮੈਂਟ ਹੋਈ ਸੀ, ਯਾਨੀ ਕਿ ਕਿਸ ਚੀਜ਼ ਦੇ ਰਿਲੇਟਡ ਸੀਗੀ? ਤਾਂ ਇਹ GST ਦੇ ਨਾਲ ਰਿਲੇਟਡ 101ਵੀਂ ਅਮੈਂਡਮੈਂਟ ਸੀਗੀ। ਇਹ GST ਦੇ ਨਾਲ ਰਿਲੇਟਡ ਹੋਈ ਸੀਗੀ। GST ਕੀ ਹੈ? ਗੁੱਡਸ ਐਂਡ ਸਰਵਿਸ ਟੈਕਸ, ਯਾਨੀ ਕਿ ਜਿਹੜੇ ਪਹਿਲਾਂ ਬਹੁਤ ਸਾਰੇ ਜਿਹੜੇ ਟੈਕਸ ਲੱਗਦੇ ਸੀਗੇ ਉਹਨਾਂ ਸਾਰਿਆਂ ਨੂੰ ਹਟਾ ਕੇ ਹੁਣ GST ਲੱਗਿਆ ਕਰੂਗਾ ਤੇ ਇਹਨੂੰ ਅੱਗੇ 5 ਸਲੈਬ ਦੇ ਵਿੱਚ ਡਿਵਾਈਡ ਹੈ ਜਿਹੜਾ ਉਹ ਕੀਤਾ ਗਿਆ ਸੀਗਾ। 5 ਸਲੈਬ ਦਾ ਕੀ ਮਤਲਬ ਹੈ? ਅਲੱਗ-ਅਲੱਗ ਪਰਸੈਂਟੇਜ ਵੈਲਿਊ ਸੀਗੀ, ਕਿਸੇ ਦੀ 18% ਵੈਲਿਊ, ਕਿਸੇ ਦੀ ਯਾਨੀ ਕਿ 22% ਲੱਗਿਆ ਕਰੂਗਾ ਟੈਕਸ।
कि 18% या फिर 12% इधर कुछ होर परसेंटेज सी गया। ठीक है, इन 5 स्लैब के डिवाइड है किया गया सी, GST लागू होया सीगा। 101वीं जी अमेंडमेंट है, अमेंडमेंट की होंदा संशोधन जिहड़ा किया गया सीगा 2016 दे विच। यही सीगा 8वां है पंजाब दे विच जिहड़े हैगे ने रूरल ओलंपिक्स, ये कित्थे हुंदे ने। ठीक है, पंजाब दे विच जिहड़े हैगे ने रूरल ओलंपिक्स ये कित्थे हुंदे ने, ये आपां नूं सारिआं नूं पता है। ये हुंदे ने किला रायपुर, किला रायपुर ये कित्थे है, ये लुधियाना कोल। ठीक है, लुधियाना। ठीक है, 9th क्वेश्चन सीगा कि पंजाब दा लिटरेसी रेट किन्ना है। पंजाब दा लिटरेसी रेट ये तुसी देख के जाना। उस तो बाद मैन ते वूमेन दा भी देख लियो कि किन्ने किन्ने जिहड़े परसेंट ने मैन ते वूमेन जिहड़े हैगे ने पढ़े लिखे ने। पंजाब दा 84.78%। ठीक है, तो तुसी ये मेल ते फीमेल दा भी चैक एक बार करके चले जाने कि अगले पेपर दे विच तुहानूं इन्हां विचों जिहड़े क्वेश्चन ने ओह देखण नूं मिले। ठीक है, नैक्सट चलदे आं आपां। 10th क्वेश्चन सीगा कि जिहड़ा गुरु नानक देव जी सन अपने, इन्हां दा जिहड़ा धर्म है ओह किहड़ा सीगा। गुरु नानक देव जी दा तां ये तां आपां नूं सारिआं नूं पता है, सिखिज़म जिहड़ा हैगा इन्हां दा धर्म सीगा, इन्हां ने स्टार्ट कीते सीगे। ठीक है, नैक्सट क्वेश्चन है अपना चिट्टी थाली। एक मुहावरा सीगा कि चिट्टी, मुहावरा नहीं सीगा सच, ਇਹ ਉਹ ਸੀਗਾ ਆਪਾਂ नहीं कहते बुझारतां। ठीक है, ਉਹ ਸੀਗੀ ਇਹ बुझारत ਸੀਗੀ चिट्टी थाली विच काला अंडा, थाली विच काला अंडा, ये बुझारत सीगी। बुझारत ਇਹਦਾ मतलब कि अपनी अख ਜਿਹੜੀ ਹੈਗੀ ਹੈ, देखो ਕਿੱਥੇ ਗਿਆ आइस, अपनी अख ਜਿਹੜੀ ਹੈਗੀ ਸਾਰੀ चिट्टी ਹੁੰਦੀ ਹੈ, ਉਹਦੇ ਵਿੱਚ ਕਾਲਾ ਕਾਲਾ ਜਿਹੜਾ ਹੈਗਾ ਉਹ ਅੱਗੇ अपना ਜਿਹੜਾ ਜਿਹਦੇ ਨਾਲ ਦੇਖਦੇ ਆਪਾਂ ਇਹ ਹੁੰਦਾ। ठीक है ना, ਤੇ ਪੰਜਾਬੀ ਦਾ ਯਾਨੀ ਕਿ ਸੈਕਸ਼ਨ ਜਿਹੜਾ ਹੈਗਾ ਉਹ ਆਸਾਨ ਸੀ। ਨੈਕਸਟ ਕੁਐਸਚਨ ਸੀਗਾ ਕਿ ਪੰਜਾਬੀ ਦੇ ਰਿਲੇਟਡ ਇਹ ਸੀਗਾ ਕਿ ਸਹੇਲੀ ਦਾ ਪੁਲਿੰਗ ਦੱਸੋ। ਇਹ ਬੜਾ ਹੀ ਆਸਾਨ ਸੀਗਾ, ਤੁਸੀਂ ਸਾਹਮਣੇ ਕਰ ਸਕਦੇ ਸੀਗੇ। ठीक है ना, शेर शब्द ਜਿਹੜਾ ਸੀਗਾ ਇਹਨੂੰ शुद्ध करके लिखो, बिनती लगा देनी ਸੀਗੀ ਤੁਸੀਂ। ठीक है, ਉਸ ਤੋਂ ਬਾਅਦ जीके करंट अफेयर की गल करा तो आर्टिकल 243 बारे पूछा गया सीगा। 243 पिछली बार भी आ रहा है, उस तो पिछली पेपर ਦੇ ਵਿੱਚ आया पंचायती राज ਦੇ रिलेटेड आर्टिकल है ये। ठीक है, ये तुसी ध्यान नाल देखना है, पंचायती राज 243 जरूर करके जा। 243 ਦੇ ਵਿੱਚ ਜਿਹੜੇ ਵੀ 243 A ਤੋਂ ਲੈ ਕੇ 243 O ਤੱਕ ਜਿਹੜੇ ਹੈਗੇ ਨੇ ਇਹ ਪੰਚਾਇਤ ਦੇ ਨਾਲ ਰਿਲੇਟਡ ਆਰਟੀਕਲ ਨੇ। 243 P ਤੋਂ ਲੈ ਕੇ 243 ZG ਇਹ ਜਿਹੜੇ ਹੈਗੇ ਨੇ ZG ਇਹ ਜਿਹੜੇ ਆਰਟੀਕਲ ਨੇ म्यूनसिपालिटी ਦੇ ਨਾਲ ਰਿਲੇਟਡ ਨੇ। ਤਾਂ ਇਹ ਸਾਰੇ ਇੱਕ ਵਾਰ ਪੜ੍ਹ ਜਾਓ। ਇਹ ਆਪਣੇ ਜਿਹੜੇ ਹੈਗੇ ਨੇ ਆਰਟੀਕਲ ਇਹ ਆਪਣੇ ਸ਼ਡਿਊਲ 9th ਤੇ 9th A ਦੇ ਵਿੱਚ ਆਉਂਦੇ ਨੇ। ठीक है, ये जरूर पढ़ के जाना 243 क्योंकि पंचायती राज ते म्यूनसिपालिटी ये विचों पिछली बार भी क्वेश्चन पूछा गया था, इस बार भी। ठीक है, तो अगली बार भी मतलब संभावना हैगी पूछने की। ठीक है, नैक्सट क्वेश्चन आप देखते हैं डिजिटलाइजेशन ऑफ बैंक के उत्ते क्वेश्चन सीगा, डिजिटलाइजेशन ऑफ बैंक। डिजिटलाइजेशन का की होंदा कि हुण सारे काम जिहड़े तुसीं घरे बैठ के कर सकते हो, कि इस बैंक जाने की घट तो घट लोड़ पवे, जिहड़े भी पैसे ने एक इधर उधर करने होण वो तुसीं आराम नाल घरे बैठे ही कर सकते हो, इन्हूं कहते हैं डिजिटलाइजेशन। ठीक है, एक और क्वेश्चन सीगा ਉਹਦੇ ਵਿੱਚ इंस्टाग्राम के उत्ते जिहड़ी रील्स चलदियां ने ये कदों तो स्टार्ट होईयां। ठीक है, इंस्टाग्राम रील स्टार्टेड ये कदों होईयां सीगियां 5 अगस्त ਤੋਂ। 5 अगस्त ਤੋਂ ਜਿਹੜੀਆਂ इंस्टाग्राम ਤੇ रील्स ने ਇਹ स्टार्ट होईयां सीगियां। ठीक है, नैक्सट क्वेश्चन देखते हैं। नैक्सट क्वेश्चन पूछा गया सीगा कंप्यूटर के रिलेटेड जिहड़े क्वेश्चन सीगे फंक्शन की ये जरूर करके जाओ सारियां फंक्शन कीज। उस तो बाद आ गया शॉर्टकट कीज। ठीक है, तो MS एक्सेल के उत्ते क्वेश्चन सीगे। उस तो बाद MS एक्सेल 2019 का क्वेश्चन सीगा। ठीक है, तो साइबर सिक्योरिटी। उस तो बाद इंटरनेट ते वर्ल्ड वाइड वैब। ठीक है, उस तो बाद जेकर आप मैथ की गल करिए तो मैथ के सारे टॉपिक के विचों भी एक क्वेश्चन जिहड़ा है आपां नूं देखण नूं मिलिਆ सीगा। ठीक है, मैथ के विचों एक क्वेश्चन सारे टॉपिक तो। ठीक है, रीजनिंग की गल करते हैं DI सब तो ज़्यादा वही पता ही है, सिंपलीफिकेशन, पजल, कोडिंग डिकोडिंग तो जिहड़े है क्वेश्चन वो आपां नूं देखण नूं मिले। तो
ਤੇ ਉਸ ਤੋਂ ਬਾਅਦ ਅੰਗਰੇਜ਼ੀ ਦੀ ਗੱਲ ਕਰੀਏ ਹੁਣ ਆਪਾਂ अंग्रेजी दे होगी ट्रांसलेशन पैराग्राफ रीअरेंजमेंट एंटोनियम साइनोनियम ते फिल इन दी ब्लैंक ਇਹ ਜਿਹੇ ਕੁਐਸਚਨ ਜਿਹੜੇ ਹੈਗੇ ਨੇ ਉਹ ਸਾਰੇ ਆਪਾਂ ਨੂੰ ਦੇਖਣ ਨੂੰ ਮਿਲੇ ਸੀਗੇ। ਠੀਕ ਹੈ, ਤਾਂ ਇਹ ਸੀਗੇ ਜੀ ਸਾਰੇ ਟੌਪਿਕ ਜਿਹੜੇ ਕਿ ਪੇਪਰ ਦੇ ਵਿੱਚ ਪੁੱਛੇ ਗਏ ਨੇ ਅੱਜ ਦੇ ਪੇਪਰ ਦੇ ਵਿੱਚ। ਤਾਂ ਮੈਨੂੰ ਉਮੀਦ ਹੈ ਤੁਹਾਨੂੰ ਸਾਰਿਆਂ ਨੂੰ ਪਤਾ ਲੱਗ ਗਿਆ ਹੋਣਾ। ठीक है, किसी ने कुछ पूछना हो तो नीचे कमेंट कर सकता है ताकि उन्होंने आप दस सकीए जिहदा भी पेपर हो। तो मिलते हैं जी आप नैक्सट वीडियो में कल का जोड़ा एग्जाम होगा वो रिव्यू आप लैके आवेंगे। जेकर तुम अब तक चैनल नहीं सबसक्राइब किया तो चैनल को सबसक्राइब करो, नाले बैल आइकन को प्रेस करो जिस आने वाली वीडियो की नोटिफिकेशन है वो तुम्हें मिलती रहे। तुम बाकी पेपरों की तैयारी भी साडे चैनल तो कर सकते हो। जिवें पंजाब पुलिस के इन्ने एग्जाम निकले हुए हैं, हुण चार एग्जाम निकले हुए हैं, इन्वेस्टिगेशन कैडर के इनफॉर्मेशन के कांस्टेबल का हैड कांस्टेबल का, ठीक है, कोऑपरेटिव सोसाइटी का। तो उन्होंने तैयारी साडे चैनल तो कर सकते हो। बाकी तुम टैलीग्राम ग्रुप के ज्वाइन हो सकते हो। थैंक यू तुहाडा सारिਆਂ ਦਾ वीडियो देखने लिए, धन्यवाद।